ਉਹ ਦੇਖ ਲਾ ਥੱਲੇ ਕਿੱਥੇ ਤੱਕ ਜਾਂਦਾ ਇਧਰ ਹੀ ਰਹਿ ਓਏ ਥੱਲੇ ਕੁਝ ਨਹੀਂ ਹੈਗਾ ਝਾੜੀਆਂ ਜੁੜੀਆਂ ਤੇ ਨਹੀਂ ਦੇਖਿਆ ਜਿਹੜਾ ਫਿਰ ਹੁਣ ਤਾਂ ਰੋਲਾ ਪਾਉਣ ਦੇ ਵੀ ਕੋਈ ਆਉਣਾ ਨਹੀਂ ਹੈਗਾ ਤੇ ਹਾਂਜੀ ਅਸੀਂ ਪਹੁੰਚ ਗਏ ਹਾਂਗੇ ਇੱਧਰ ਪਾਖੜਾ ਡੈਮ 'ਤੇ ਅਤੇ ਆਹ ਗੋਬਿੰਦ ਸਾਗਰ ਝੀਲ ਐਂ ਲਾ ਲਓ ਵੀ ਸਾਨੂੰ ਉਰੇ 15-16 ਕਿਲੋਮੀਟਰ ਤਾਂ ਅਸੀਂ ਨਾਲ ਆਈ जिंदगी दी खेडां दे विच एक बार फिर तुहाडा स्वागत है। तो तुहानू पता ही है मैं हिमाचल आया हुआ थोड़े दिनों दा की तुसी वीडियो दो देख लिए होने दिन अज ही है एक दिन च इन वीडियो बना रहे हैं मैं। तो हिमाचल आया हुआ पहले असी संगरूर तो अपने उरे नैना देवी आए उत्थे मत्था टेकिया उस तो बाद पहले वाले पार्ट तुसी देख चुके होंगे ठीक है। तो हुण असी तुहानू गोबिंद सागर झील दिखाउणी हैगी ते दूसरा नंगल डैम दिखाउणा हैगा तो वीडियो के उही चीज़ा दिखावे जिन्होंने साढ़े पहलों वाले पार्ट नहीं देखे बहुत इंजॉय किया वह भी साढ़े पहलों वाले पार्ट तुसी देख सकते होंगे हिमाचल के। तो इस तों बाद अस चलते धर्मेंद्र मेरे नाल सारे भरावों पता ही हैगा अपना भरा हैगा साडी गड्डी दी पेन ड्राइव नहीं चल रही सी। होर धर्मेंद्र जी किवें लग रहेगा पहाड़ां दी सैर करके? बहुत वधिया लग रहा मेरा जी। आस्ट्रेलिया भी इहो जिहा पहाड़ हैगे ने पूरे सेम टू सेम भीरे कैनबरा आस्ट्रेलिया दे विच ठीक है। कैनबरा तकरीबन सेम ही आ कोई बड़ा ज्यादा फर्क नहीं हैगा बाकी जेड़ा आर्किटेक्ट ने चंडीगढ़ डिजाइन करया उन्हें कैनबरा डिजाइन करया होया उत्थे भी एदा ही पहाड़ ने चलो देखते दो पार्ट च बन दी एक पार्ट च बन दी जल्दी जल्दी चलते चल पे जी दिखाने हुण तुहानूं हिमाचल दे रस्ते हिमाचल दी पहाड़ियां 18 किलोमीटर पहाड़ा ने 18 किलोमीटर 18 किलोमीटर का सफर करो जल्दी जल्दी तय ते तुहानू हो भी सकता भी मैं जल्दी जल्दी भी दिखा दा जे वधिया व्यू होए तां आपां स्लो स्लो दिखा दांगे वीडियो लंबी हुंदी है कोई चक्कर नहीं आपां नूं व्यू दिखने चाहीदे ने तुहानू सारयां नूं है ना कोई चीज मिस ना हो जाए जिहड़ी चीज सानूं वधिया लगे उह तुहानू भी वधिया लगनी चाहीदी है दिखनी चाहीदी जिहड़े व्यूअर साडे इत्थे नहीं आ सकदे उह वीडियो देख के आनंद लै सकदे ने जे किसी दिन सबब बनया है ना अपने किसी सबसक्राइबर यह रखा भी टूर से चला किसी सबसक्राइबर गिव अवे यह रखा भी भाई थोड़ा टूर करा चलने बस सारी वीडियो बस वधिया वधिया कमेंट करिए अगे सोच रहे अज आईडिया आ गया भी सबसक्राइबर दो तीन भरा अपने नाल हो दो गड्डिया होना का टूर ना अपना टूर बहुत सोहना है बहुत नजारा ले रहे थे। एक सानू छोटा जिहा पिंड दिखा थोनू बारों बारों व्यू दिखाने है भी पिंड वाले ने किन्ना क वधिया पहाड़ों के किन्ना क वधिया काम किया हो पिंड नू किन्ने सोहने तरीके नाल उन्होंने सजाया होया वो तुहानू दिखाने है तो पिंड च छोटे छोटे काम किए हुए मैंने बड़ा सोहना लगे मैं चल तुम्हें दिखाना बनता है बाकी उड़ो व्यू दिखाने तुम्हें सारा गोबिंद सागर झील का सारा व्यू बड़े सोहनी लोकेशन से यह पिंड है
ਨਾਮ ਦੱਸ ਦੇ ਬਾਕੀ ਸ਼ਾਂਤੀ ਹੋਏ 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 ਕੰਨਾਂ ਦੀ ਆਵਾਜ਼ ਵੀ ਸੁਣ ਰਹੀ ਹੈ ਨਾ ਕੰਨਾਂ ਦੇ ਵਿੱਚ ਆਪਾਂ ਨੂੰ ਕੱਲੀ ਕੱਲੀ ਐ ਹਵਾ ਦੀ ਪੂਰੀ ਐਨ ਟੀ ਟੀ ਕਰ ਰਿਹਾ ਕੁਛ ਹੈ ਨਾ ਜਮਾਂ ਹੀ ਸ਼ਾਂਤੀ ਮਤਲਬ ਹੋਲੀਡੇਜ਼ ਵਾਸਤੇ ਬਹੁਤ ਵਧੀਆ ਜਗ੍ਹਾ ਵਧੀਆ ਮੈਨੂੰ ਲੱਗਦਾ ਵੀ ਇੱਥੇ ਰਹਿਣ ਵਾਸਤੇ ਵੀ ਹੋਊਗਾ ਹਨਾ ਕਿਤੇ ਨਾ ਆ ਦੇਖ ਜੇ ਪਿੰਡ ਇੰਨਾ ਵਧੀਆ ਬਣਿਆ ਨਹੀਂ ਐਵੇਂ ਨਹੀਂ ਮਤਲਬ ਆਪਣੇ ਜੇ ਆਪਾਂ ਕਿਸੇ ਨੇ ਰਹਿਣਾ ਹੋਵੇ ਹਾਂ ਘਰ ਘੁਰ ਮਿਲ ਸਕਦਾ ਘਰ ਘੁਰ ਮਿਲ ਸਕਦਾ ਪਿੰਡ ਦਾ ਨਾਮ ਹੈਗਾ ਜੀ ਇਹ ਸਲੋਆ ਜ਼ਿਲ੍ਹਾ ਬਿਲਾਸਪੁਰ ਇਹ ਬੜਾ ਸੋਹਣਾ ਅੰਦਰੋਂ ਇਹਨਾਂ ਨੇ ਬਣਾਇਆ ਹੋਇਆ ਇੰਟਰਲੋਕ ਦੇਖੋ ਲਾਈ ਹੋਈ ਅੱਗੇ ਪਿੰਡ ਦੇ ਛੋਟੇ ਛੋਟੇ ਨੀਚੇ ਘਰ ਜਾਂਦੇ ਨੇ ਉਹ ਦੇਖੋ ਪਿੰਡਾਂ 'ਚ ਛੋਟੇ ਛੋਟੇ ਆਹ ਪਿੰਡ ਵਾਂਗੂ ਬਣਿਆ ਹੋਇਆ ਨਾ ਦੂਰ ਦੂਰ ਤੇ ਥੋੜੇ ਥੋੜੇ ਦੂਰ ਤੇ ਉਹ ਖੇਤੀ ਕਰ ਰਹੇ ਨੇ ਉਹਦੇ ਨਾਲ ਧਰਮਿੰਦਰ ਖੇਤੀ ਕਰ ਓਏ ਹੋਏ ਆਹ ਵਿਊ ਤਾਂ ਦੇਖੇ ਨਹੀਂ ਸੀ ਮੈਂ ਉਹ ਦੇਖ ਆਹ ਹੁੰਦੀ ਹੈ ਜ਼ਿੰਦਗੀ ਓਏ ਕਿਸੇ ਨਾਲ ਕੋਈ ਮਤਲਬ ਨਹੀਂ ਹੈਨਾ ਆਪਣੇ ਪਰਿਵਾਰ ਆਪਣੇ ਸ਼ਾਂਤੀ ਸਾਰੇ ਸਕੂਨ ਮਿਲ ਰਿਹਾ ਮੈਂ ਕਹਿੰਦਾ ਆਪਾਂ ਜਦੋਂ ਚ ਪੁੰਨੇ ਦੇ ਕਿੰਨੀ ਹੋ ਸ਼ਾਂਤੀ ਫੀਲ ਹੋ ਰਹੀ ਹੈ ਨਾ ਕਿਸ਼ਤੀਆਂ ਨੇ ਦੇਖੋ ਉਹਨਾਂ ਕੋਲ ਕਿਸ਼ਤੀਆਂ ਵੀ ਹੈਗੀਆਂ ਸਾਰੀਆਂ ਤੇ ਦੇਖੋ ਜੀ ਵਿਊ ਹੋਰ ਆਉਂਦਾ ਹੁਣ ਹਿਮਾਚਲ ਦੇ ਵਿਊ ਤੇ ਗੋਬਿੰਦ ਸਾਗਰ ਲੇਕ ਬਹੁਤ ਸੋਹਣੀ ਲਾਈਫ ਹੈ ਲੋਕਾਂ ਦੀ ਉਰੇ ਵੀ ਦੂਰ ਜੇ ਜਿਹੜੇ ਬੰਦੇ ਨੂੰ ਇਕੱਲੇ ਰਹਿਣ ਦੀ ਆਦਤ ਹੈ ਹਨਾ ਜਿਹੜੇ ਬੰਦੇ ਨੂੰ ਸ਼ਾਂਤੀ ਪਸੰਦ ਹੈਗੀ ਉਹਨਾਂ ਦੀ ਬਹੁਤ ਸੋਹਣੀ ਆਦਤ ਹੈ ਬਾਕੀ ਆਪਣੇ ਵਾਲੇ ਬੁਲਟ ਲਈ ਫਿਰਦੇ ਨੇ ਉਰੇ ਵੀ ਪਾਉਂਦੇ ਪਟਾਕੇ ਸਹੀ ਗੱਲ ਕਿਆ ਬਾਤ ਹੈ ਬੋਟ ਕਿਸ਼ਤੀਆਂ ਚੱਲਦੀਆਂ ਨਾਲ ਇੱਕ ਟਾਪੂ 'ਤੇ ਜਾਣਾ ਦੂਸਰੇ 'ਤੇ ਤਾਂ ਕਿਸ਼ਤੀਆਂ ਦੇ ਵਿੱਚ ਜਾਂਦੇ ਨੇ ਦੇਖੋ ਆਹ ਕਿਸ਼ਤੀ ਜੀ ਉਰੇ ਖੜੀ ਹੈ ਇੱਕ ਆਹ ਉਰੇ ਜੇ ਤੁਹਾਨੂੰ ਦਿਖਦੀ ਹੋਊ ਕੈਂਪਿੰਗ ਲਈ ਬਹੁਤ ਵਧੀਆ ਜਗ੍ਹਾ ਹੈ ਨਾ ਹਾਂ ਸਹੀ ਹੈ ਚਲੋ ਹੁਣ ਇੱਕ ਵਾਰ ਲਾਈਵ ਹੁੰਦੇ ਆਪਾਂ ਹੁਣ ਨੰਗਲ ਡੈਮ ਦਿਖਾਈਏ ਜਾ ਕੇ ਸਿੱਧਾ ਆਪਾਂ ਨੰਗਲ 'ਤੇ ਹੁੰਦੇ ਨੰਗਲ ਡੈਮ 'ਤੇ ਹੁੰਦੇ ਕਿ ਸਾਰਾ ਕੁਝ ਦਿਖਾਉਂਦੇ ਕਿੱਥੇ ਤੱਕ ਜਾਂਦਾ ਇੱਧਰ ਹੀ ਰਹਿ ਓਏ ਥੱਲੇ ਕੁਛ ਨਹੀਂ ਹੈਗਾ ਝਾੜੀਆਂ ਝੁੜੀਆਂ ਤਾਂ ਨਹੀਂ ਦੇਖਿਆ ਜਾਣਾ ਫਿਰ ਹੁਣ ਤਾਂ ਰੋਲਾ ਪਾਉਣ 'ਤੇ ਵੀ ਕੋਈ ਆਉਣਾ ਨਹੀਂ ਹੈਗਾ ਅਤੇ ਹਾਂਜੀ ਅਸੀਂ ਪਹੁੰਚ ਗਏ ਹਾਂਗੇ ਇੱਧਰ ਭਾਖੜਾ ਡੈਮ 'ਤੇ ਅਤੇ ਆਹ ਗੋਬਿੰਦ ਸਾਗਰ ਝੀਲ ਐਂ ਲਾ ਲਓ ਵੀ ਸਾਨੂੰ ਉਰੇ 15-16 ਕਿਲੋਮੀਟਰ ਤਾਂ ਅਸੀਂ ਨਾਲ ਆਈ ਗਏ ਰੋਡ ਦੇ ਅਤੇ ਦੇਖਦੇ ਹੀ ਆ ਰਹੇ ਹੈਗੇ ਅਤੇ ਇੰਨੀ ਲੰਬੀ ਅੱਗੇ ਅੱਗੇ ਡੈਮ ਆ ਗਿਆ ਡੈਮ ਦਿਖਾਉਣੇ ਤੁਹਾਨੂੰ ਹੁਣ ਜਾ ਕੇ ਜੇ ਸਾਨੂੰ ਉੱਥੇ ਵੀਡੀਓਗ੍ਰਾਫਿਕ ਅਲਾਊਡ ਹੋਈ ਅਤੇ ਉਹ ਕਿਸ਼ਤੀਆਂ ਸਾਹਮਣੇ ਚੱਲ ਰਹੀਆਂ ਨੇਗੀਆਂ ਜੇ ਸਾਨੂੰ ਉੱਥੇ ਤੱਕ ਅੱਜ ਜਾਣ ਦਾ ਮੌਕਾ ਮਿਲਿਆ ਤਾਂ ਆਪਾਂ ਕਿਸ਼ਤੀ 'ਚ ਬੈਠ ਕੇ ਵੀ ਇਹਦੇ ਵਿੱਚ ਝੂਟੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਨਹੀਂ ਫਿਰ ਕਦੇ ਆਉਂਦੇ ਹਾਂ ਜਿੱਦਣ ਓਪਨ ਹੋਇਆ ਕੰਮ ਹੈ ਨਾ ਚਲੋ ਜੀ ਅਲਾਊਡ ਨਹੀਂ ਸੀ ਜਦੋਂ ਅਸੀਂ ਐਂਟਰੀ ਹੋਈ ਹੈ ਉੱਥੇ ਵੀਡੀਓ ਅਲਾਊਡ ਨਹੀਂ ਸੀਗੀ ਅਤੇ ਆਹ ਪਿੱਛੇ ਤੁਸੀਂ ਡੈਮ ਦੇਖ ਸਕਦੇ ਹੋ ਸਾਡੇ ਦਿਖਾਉਣੇ ਤੁਹਾਨੂੰ ਉਰੇ ਵੀ ਮੈਨੂੰ ਹਾਲੇ ਪਤਾ ਨਹੀਂ ਹੈਗਾ ਅਲਾਊਡ ਹੈਗੀ ਜਾਂ ਨਹੀਂ ਉਹ ਦੇਖੀਏ ਹੋਰਨ ਪੁਲਿਸ ਕੁਛ ਹੋਰ ਤਾਂ ਹੈ ਨਹੀਂ ਚੱਲ ਅੱਗੋਂ ਫਰੰਟ ਤੋਂ ਦੇਖਾਂਗੇ ਉਰੋਂ ਬਾਹਰ ਨਿਕਲਦੇ ਹਾਂ ਆਪਾਂ ਅਤੇ ਜਿਹੜੀ ਚੀਜ਼ ਦੇ ਰੂਲ ਫੋਲੋ ਕਰਨੇ ਚਾਹੀਦੇ ਨੇ ਜਿਹੜੀ ਚੀਜ਼ ਹੈਗੀ ਹੈ ਸਹੀ ਤਾਂ ਸਹੀ ਹੈ ਅਤੇ ਅਸੀਂ ਜਿੱਥੇ ਵੀ ਜਾ ਰਹੇ ਹਾਂਗੇ ਉੱਥੇ ਲਿਖਿਆ ਹੁੰਦਾ ਹੈਗਾ ਫੋਟੋ ਖਿੱਚਣਾ ਮਨਾ ਹੈਗਾ ਫੋਟੋ ਖਿੱਚਣਾ ਮਨਾ ਹੈਗਾ ਨੰਗਲ ਡੈਮ ਦੀ ਲੈ ਲਓ ਵੀ ਇਹ ਪਹਾੜਾ ਡੈਮ ਦੀ ਸੇਫਟੀ ਵਾਸਤੇ ਇੱਕ ਪਹਾੜਾ ਡੈਮ ਹੀ ਇਹੋ ਜਿਹਾ ਵੀ ਏਰੀਆ ਜਿਹਦੇ ਇਹਨੂੰ ਹੁਣ ਚਲੋ ਆਪਾਂ ਆਪਣੇ ਬਸ ਆਪਾਂ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਂ 'ਤੇ ਅਸੀਂ ਵੀ ਇਹੀ ਡਿਸਾਈਡ ਕੀਤਾ ਵੀ ਅਸੀਂ ਇਹਦੀ ਫੋਟੋ ਨਾ ਖਿੱਚੀਏ ਅਤੇ ਇਹਦੇ ਵਿਊ ਜਿਹੜੇ ਨਜ਼ਾਰੇ ਸਾਨੂੰ ਆਪਣੀ ਅੱਖਾਂ ਨਾਲ ਦੇਖਣ ਨੂੰ ਮਿਲ ਰਹੇ ਨੇ ਉਹਦਾ ਇੰਜੋਏ ਕਰੀਏ ਕਿਉਂ ਨਾ ਕਹਿੰਦੇ ਇਸ ਡੈਮ ਦੇ ਉੱਤੇ ਕੌਂਕਰੀਟ ਲੱਗਿਆ ਹੋਇਆ ਹੈਗਾ ਧਰਮਿੰਦਰ ਤੂੰ ਵੀ ਸੁਣੀ ਹੋ ਗੱਲ ਵੀ ਪੂਰੀ ਦੁਨੀਆਂ ਦੀ ਸੜਕ ਬਣ ਸਕਦੀ ਹੈ ਦੋ ਚੱਕਰ ਲੱਗ ਸਕਦੇ ਨੇ ਪੂਰੀ ਦੁਨੀਆਂ 'ਚ ਇੰਨਾ ਕੌਂਕਰੀਟ ਇਕੱਲਾ ਇਹਦੇ ਉੱਤੇ ਲੱਗਿਆ ਹੋਇਆ ਇਹ ਡੈਮ ਦੇ ਉੱਤੇ ਲੱਗਿਆ ਹੋਇਆ ਵੀ ਪੂਰੀ ਦੁਨੀਆਂ ਦੀ ਸੜਕ ਦੇ ਦਾ ਵੀ ਉਹ ਬਣ ਜਾਂਦਾ ਚੱਕਰ ਲਾ ਸਕਦੇ ਹਾਂ ਵੀ ਉਨਾ ਕੌਂਕਰੀਟ ਪੂਰੀ ਦੁਨੀਆਂ ਸੜਕ 'ਤੇ ਨਹੀਂ ਹੋਣਾ ਜਿੰਨਾ ਇਹ ਡੈਮ ਨੂੰ ਬਣਾਉਣ 'ਤੇ ਲੱਗਿਆ ਹੋਇਆ ਹੈਗਾ ਜੀ ਬਹੁਤ ਵੱਡਾ ਹੈ ਅਤੇ ਚਲੋ ਤੁਹਾਨੂੰ ਜਿੰਨਾ ਕੁ ਅਸੀਂ ਦਿਖਾ ਸਕਦੇ ਉਨਾ ਦਿਖਾਉਣ ਦੀ ਕੋਸ਼ਿਸ਼ ਕਰਦੇ ਮਿੰਟ ਦੀ ਵੀਡੀਓ ਜਿੰਨੀ ਵੀ ਬਣਦੀ ਹੈਗੀ ਬਣਾ ਕੇ ਨੰਗਲ ਡੈਮ ਸਾਨੂੰ ਤੁਹਾਨੂੰ ਪਤਾ ਹੀ ਹੈ ਵੀ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਉਹਦੀ ਵੀਡੀਓ ਨਹੀਂ ਬਣਾ ਸਕੇ ਉਹਨੂੰ ਤੁਹਾਡੇ ਨਾਲ ਸਾਂਝਾ ਨਹੀਂ ਕਰ ਸਕੇ ਪਰ ਜਿੰਨੀਆਂ ਕੁ ਸਾਡੇ ਤੋਂ ਅਸੀਂ ਕੋਸ਼ਿਸ਼ ਕੀਤੀ ਹੈ ਨਾ ਅਤੇ ਚਲੋ ਹੁਣ ਅਗਲਾ ਉਨਾ ਜਾ ਰਹੇ ਹਾਂ ਅਸੀਂ ਉਨਾ ਵਿਆਹ ਹੈ ਜੀ ਇੱਕ ਅਤੇ ਉਹ ਵਿਆਹ ਦੀ ਸਾਰੀ ਵੀ ਸਾਰੀ ਗੱਲਬਾਤ ਤੁਹਾਡੇ ਨਾਲ ਅਗਲੇ ਵਲੋਗ ਦੇ ਵਿੱਚ ਸਾਂਝੀ ਕਰਦੇ ਹਾਂ ਉਨਾ ਤੋਂ ਬਾਅਦ ਜਾਣਾ ਸਾਰੇ ਆਪਾਂ ਨੇ ਕੱਲ੍ਹ ਅੱਜ ਵਾਲਾ ਵਿਆਹ ਦੇਖ ਕੇ ਕਾਂਗੜਾ ਅਤੇ ਕਾਂਗੜਾ ਕੱਲ੍ਹ ਨੂੰ ਜਿਵੇਂ ਆਪਾਂ ਡੀਜੇ ਨਾਈਟ ਹੈ ਲੇਡੀਜ਼ ਸੰਗੀਤ ਹੈਗਾ ਅਤੇ ਪਰਸੋਂ ਨੂੰ ਵਿਆਹ ਹੈਗਾ ਉਹ ਵੀ ਤੁਹਾਨੂੰ ਦੂਸਰਾ ਵਿਆਹ ਵੀ ਆਪਾਂ ਦਿਖਾਵਾਂਗੇ ਕਿ ਉਹਨਾਂ ਦਾ ਰੀਤੀ ਰਿਵਾਜ਼ ਆਪਣੇ ਵਰਗੇ ਨੇ ਕਿਵੇਂ ਨੇਗੇ ਉਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਪਿਆਰ ਦਿਓ ਕਮੈਂਟ ਦਿਓ ਅਤੇ ਸਬਸਕ੍ਰਾਈਬ ਕਰ ਦਿਓ ਪਹੁੰਚ ਗਏ